अस्सलाम मैं डॉक्टर माहा अपने चैनल फूड और मेडिसन ਦੇ ਨਾਲ ਅੱਜ ਦੀ ਵੀਡੀਓ ਹੈ ਚੀਆ ਸੀਡਸ ਦੇ ਬਾਰੇ। ਚੀਆ ਸੀਡਸ ਦੇ ਬਾਰੇ जैसा कि बहुत सारे लोगों ने देखा होगा कि आजकल बहुत ज़्यादा हाइप क्रिएट की गई है और जो कि सही है बहुत हद तक, क्योंकि चिया सीड्स जो है अगर आखिर एक सुपर फूड है तो वो जो गलत नहीं है, वो बहुत सारे हेल्थ बेनिफिट्स ने, बहुत ज़्यादा गज़ाई फ़वाइद ने वो, लेकिन कि सिर्फ वो फ़वाइद ही ने या वो नुकसानात भी ने। ਤੇ ਇਹ ਵੇ ਕਿ ਚੀਆ ਸੀਡਸ ਦੇ ਜਿੱਥੇ ਬਹੁਤ ਸਾਰੇ ਫਵਾਇਦ ਨੇ ਉਧਰ ਕੁਝ ਨੁਕਸਾਨ ਵੀ ਨੇ, ਔਰ ਇਹ ਵੇ ਕਿ ਚੀਆ ਸੀਡ ਨੂੰ ਇਸਤੇਮਾਲ ਕਰਨ ਦਾ ਇੱਕ ਸਹੀ ਤਰੀਕਾ ਵੀ ਹੈ ਕਿ ਕਿਸ ਤਰ੍ਹਾਂ ਉਹਨੂੰ ਇਸਤੇਮਾਲ ਕੀਤਾ ਜਾਏ। ਔਰ ਬਸ ਇਸ ਵੀਡੀਓ 'ਚ ਉਹੀ ਸ਼ੇਅਰ ਕੀਤਾ ਜਾਏਗਾ ਕਿ ਉਹਦੇ ਫਵਾਇਦ ਕੀ ਨੇ, ਉਹਦੇ ਨਾਲ ਨਾਲ ਉਹਦੇ ਨੁਕਸਾਨਾਤ ਕੀ ਨੇ, ਔਰ ਕਿੰਨਾ ਲੋਕਾਂ 'ਚ ਜ਼ਿਆਦਾ ਹੋ ਸਕਦੇ ਨੇ, ਔਰ ਇਹ ਵੇ ਕਿ ਉਹਨੂੰ ਅਸੀਂ ਕਿਸ ਤਰ੍ਹਾਂ ਸਹੀ ਇਸਤੇਮਾਲ ਕਰ ਸਕਦੇ ਹਾਂ ਤਾਂ ਕਿ ਉਹਦੇ ਜਿਹੜੇ ਕੁਛ ਨੁਕਸਾਨਾਤ ਜਿਹੜੇ ਨੇ ਉਹ ਤੋਂ ਬਚਿਆ ਜਾ ਸਕੇ ਇਨਸ਼ਾਅੱਲਾ ਤਾਲਾ। ਚੀਆ ਸੀਡਸ ਕੁਛ ਇਸ ਤਰ੍ਹਾਂ ਦੇ ਸੀਡਸ ਹੁੰਦੇ ਨੇ ਛੋਟੇ ਛੋਟੇ, ਔਰ ਕੁਛ ਸਫੇਦ ਔਰ ਕਾਲੇ ਰੰਗ ਦੇ, ਇਹ ਮਿਕਸ ਸੀਡਸ ਹੁੰਦੇ ਨੇ। ਚੀਆ ਸੀਡਸ ਜੋ ਨੇ ਸਭ ਤੋਂ ਪਹਿਲੇ ਦੇਖਦੇ ਹਾਂ ਕਿ ਉਹਨਾਂ ਦੇ ਫਵਾਇਦ ਕੀ ਨੇ, ਔਰ ਜੋ ਸਭ ਤੋਂ ਪਹਿਲਾ ਫਾਇਦਾ ਹੈ ਉਹ ਵੇ ਕਿ ਚੀਆ ਸੀਡਸ ਜੋ ਨੇ ਉਹਨਾਂ ਦੇ ਅੰਦਰ ਫਾਈਬਰ ਬਹੁਤ ਜ਼ਿਆਦਾ ਹੁੰਦਾ ਹੈ, ਔਰ ਜਿਸ ਵੀ ਚੀਜ਼ ਦੇ ਅੰਦਰ ਫਾਈਬਰ ਜ਼ਿਆਦਾ ਹੁੰਦਾ ਹੈ ਉਹ ਸਾਨੂੰ ਸਾਡੇ ਇੱਕ ਅੱਛਾ ਵੇਟ ਜਿਹੜਾ ਵੇ ਉਹਨੂੰ ਮੇਨਟੇਨ ਕਰਨ ਵਾਸਤੇ, ਔਰ ਉਹ ਸਭ ਲੋਕ ਜੋ ਆਪਣਾ ਵਜ਼ਨ ਜਿਹੜਾ ਵੇ ਉਹ ਕੱਟ ਕਰਨਾ ਚਾਹ ਰਹੇ ਨੇ ਤੇ ਉਹਨਾਂ ਸਭ ਨੂੰ ਫਾਈਬਰ ਵਾਲੀਆਂ ਚੀਜ਼ਾਂ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਫਾਈਬਰ ਜਿਹੜਾ ਵੇਟ ਲਾਸ ਵਿੱਚ ਬਹੁਤ ਜ਼ਿਆਦਾ ਹੈਲਪ ਕਰਦਾ, ਔਰ ਜੋ ਹਾਜ਼ਮਾ ਹੁੰਦਾ ਉਹਦੇ ਵਾਸਤੇ ਬਹੁਤ ਇਫੈਕਟਿਵ ਹੈ, ਅੱਛਾ ਹੁੰਦਾ। ਇਹਦੇ ਇਲਾਵਾ ਜੋ ਚੀਆ ਸੀਡਸ ਨੇ ਇਹਨਾਂ ਦੇ ਵਿੱਚ ਬੇਸਿਕਲੀ ਐਂਟੀਆਕਸੀਡੈਂਟਸ ਹੁੰਦੇ ਨੇ, ਔਰ ਐਂਟੀਆਕਸੀਡੈਂਟਸ ਜਿਹੜੇ ਨੇ ਉਹ ਮੈਂ ਪਹਿਲੇ ਵੀ ਆਪਣੀ ਕਾਫੀ ਵੀਡੀਓਜ਼ ਵਿੱਚ ਦੱਸਿਆ ਕਿ ਐਂਟੀਆਕਸੀਡੈਂਟਸ ਜਿਹੜੇ ਹੁੰਦੇ ਨੇ ਸਾਨੂੰ ਨਾ ਸਿਰਫ ਇੱਕ ਕੈਂਸਰ ਤੋਂ ਬਚਾਉਂਦੇ ਨੇ, ਬਲਕਿ ਹੋਰ ਜਿਹੜੀਆਂ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ, ਖਾਸ ਤੌਰ 'ਤੇ ਜੋ ਦਿਲ ਦੀ ਬਿਮਾਰੀ ਹੁੰਦੀ ਹੈ, ਔਰ ਜੋ ਦਿਮਾਗ ਵਿੱਚ ਖਾਸ ਤੌਰ 'ਤੇ ਜੋ ਮੈਮਰੀ ਹੁੰਦੀ ਹੈ, ਜੋ ਯਾਦਦਾਸ਼ਤ ਹੁੰਦੀ ਹੈ, ਜਿਨ੍ਹਾਂ ਲੋਕਾਂ ਦੇ ਅਸਰ ਹੁੰਦਾ ਉਹਦੇ ਤੋਂ ਬਚਾਉਂਦੀ, ਕਿਉਂਕਿ ਜੋ ਜਿਸਮ ਵਿੱਚ ਬਹੁਤ ਕਰੋਨਿਕ ਲੈਵਲ 'ਤੇ ਸੋਜ਼ਿਸ਼ ਹੋ ਜਾਂਦੀ ਹੈ ਉਹਦੇ ਤੋਂ ਬਚਾਉਂਦੀ ਹੈ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਬਹੁਤ ਸਾਰੇ ਪ੍ਰੋਸੈਸ ਹੁੰਦੇ ਨੇ ਜਿਹਦੀ ਵਜ੍ਹਾ ਤੋਂ ਸੋਜ਼ਿਸ਼ ਹੋ ਸਕਦੀ ਹੈ। तो जितने भी ਐਂਟੀਆਕਸੀਡੈਂਟਸ ਹੁੰਦੇ ਨੇ ਉਹ ਉਸ ਸੋਜ਼ਿਸ਼ ਤੋਂ ਬਚਾਉਂਦੇ ਨੇ। ਫਿਰ ਇਹ ਵੀ ਕਿ ਐਂਟੀਆਕਸੀਡੈਂਟਸ ਜਿਹੜੇ ਹੁੰਦੇ ਨੇ ਜੋ ਫ੍ਰੀ ਰੈਡੀਕਲਸ ਸਾਡੇ ਜਿਸਮ ਵਿੱਚ ਪੈਦਾ ਹੋ ਰਹੇ ਹੁੰਦੇ ਨੇ ਉਹਨਾਂ ਨੂੰ ਵੀ ਖਤਮ ਕਰਦੇ ਨੇ। ਇਸ ਲਈ ਇਹ ਵੇ ਕਿ ਐਸੀ ਸਭ ਚੀਜ਼ਾਂ ਦਾ ਇਸਤੇਮਾਲ ਜ਼ਰੂਰ ਕਰੋ ਰੈਗੂਲਰ ਬੇਸਿਸ 'ਤੇ ਜਿਨ੍ਹਾਂ ਦੇ ਅੰਦਰ ਐਂਟੀਆਕਸੀਡੈਂਟਸ ਨੇ, ਔਰ ਚੀਆ ਸੀਡਸ ਦੇ ਅੰਦਰ ਵੀ ਐਂਟੀਆਕਸੀਡੈਂਟਸ ਜਿਹੜੇ ਨੇ ਉਹ ਬਹੁਤ ਰਿਚ ਨੇ, ਜੈਸੇ ਕਿ ਕੁਅਰਸਟੀਨ ਹੈ, कैम्फेरॉल है, क्लोरोजेनिक एसिड है, कैफिक एसिड ने, ਇਹ ਸਭ ਜਿਹੜੇ ਨੇ ਬਹੁਤ ਅੱਛੇ ਐਂਟੀਆਕਸੀਡੈਂਟਸ ਨੇ। ਇਸ ਲਈ ਵੇ ਕਿ ਅਗਰ ਤੁਹਾਨੂੰ ਕੋਈ ਚੀਆ ਸੀਡਸ ਦਾ ਪ੍ਰੋਬਲਮ ਨਹੀਂ ਤਾਂ ਤੁਸੀਂ ਇਹਦਾ ਇਸਤੇਮਾਲ ਆਰਾਮ ਨਾਲ ਕਰ ਸਕਦੇ ਹੋ। ਇਹਦੇ ਇਲਾਵਾ ਚੀਆ ਸੀਡਸ ਵਿੱਚ ਹੋਰ ਬਹੁਤ ਸਾਰੇ ਵਾਈਟਲ ਨਿਊਟ੍ਰੀਐਂਟਸ ਹੁੰਦੇ ਨੇ, ਜੈਸੇ ਕੈਲਸ਼ੀਅਮ ਹੋ ਗਿਆ, ਫਾਸਫੋਰਸ ਹੋ ਗਿਆ, ਔਰ ਮੈਗਨੀਜ਼ੀਅਮ ਹੋ ਗਿਆ, ਔਰ ਇਹ ਤਿੰਨੋਂ ਜਿਹੜੇ ਨੇ ਸਾਡੀ ਜੋ ਹੱਡੀਆਂ ਜਾਂ ਜੋ ਬੋਨ ਹੈਲਥ ਹੈ ਉਹਦੇ ਵਾਸਤੇ ਬਹੁਤ ਜ਼ਰੂਰੀ ਹੈ। ਇਹਦੇ ਇਲਾਵਾ ਸੈਲੀਨੀਅਮ ਹੁੰਦਾ ਹੈ, ਕਾਪਰ ਹੁੰਦਾ ਹੈ, ਜੋ ਕਿ ਬਹੁਤ ਜ਼ਿਆਦਾ ਜੋ ਮੈਟਾਬੋਲਿਕ ਪ੍ਰੋਸੈਸ ਹੁੰਦਾ ਉਹਦੇ ਡਿਫਰੈਂਟ ਲੈਵਲਸ ਵਿੱਚ ਡਿਫਰੈਂਟ ਟਿਸ਼ੂਜ਼ ਵਿੱਚ ਇਹਨਾਂ ਦੀ ਰਿਕੁਆਇਰਮੈਂਟ ਹੁੰਦੀ ਹੈ। ਇਸ ਲਈ ਵੇ ਕਿ ਇਹ ਵੀ ਵਾਈਟਲ ਨਿਊਟ੍ਰੀਐਂਟਸ ਨੇ, ਔਰ ਚੀਆ ਸੀਡਸ ਵਿੱਚ ਅੱਛੀ ਮਿਕਦਾਰ ਵਿੱਚ ਪਾਏ ਜਾਂਦੇ ਨੇ। ਇਹਦੇ ਇਲਾਵਾ ਆਇਰਨ ਬਹੁਤ ਅੱਛੀ ਅਮਾਊਂਟ ਵਿੱਚ ਹੁੰਦਾ ਹੈ, ਔਰ ਉਹ ਸਭ ਲੋਕ ਜਿਨ੍ਹਾਂ ਨੂੰ ਆਇਰਨ ਡੈਫੀਸ਼ੀਐਂਸੀ ਹੈ ਜਾਂ ਆਇਰਨ ਡੈਫੀਸ਼ੀਐਂਸੀ ਦੀ ਵਜ੍ਹਾ ਤੋਂ ਅਨੀਮੀਆ, ਤੁਸੀਂ ਚੀਆ ਸੀਡਸ ਦਾ ਇਸਤੇਮਾਲ ਜ਼ਰੂਰ ਕਰੋ। ਇਹਦੇ ਇਲਾਵਾ ਜੋ ਇੱਕ ਬਹੁਤ ਜ਼ਿਆਦਾ ਜਿਹਦੀ ਵਜ੍ਹਾ ਤੋਂ ਅੱਜ ਕੱਲ੍ਹ ਚੀਆ ਸੀਡਸ ਨੂੰ ਬਹੁਤ ਜ਼ਿਆਦਾ ਵੈਲਿਊ ਵੀ ਕੀਤਾ ਜਾਂਦਾ ਹੈ, ਕਿਉਂਕਿ ਚੀਆ ਸੀਡਸ ਜਿਹੜੇ ਨੇ ਨਾ ਸਿਰਫ ਹੈ ਕਿ ਬਲੱਡ ਸ਼ੂਗਰ ਲੈਵਲਸ ਨੂੰ ਘੱਟ ਕਰਦੇ ਨੇ, ਬਲਕਿ ਜੋ ਬਲੱਡ ਪ੍ਰੈਸ਼ਰ ਦਾ ਲੈਵਲ ਹੁੰਦਾ ਉਹਨੂੰ ਵੀ ਘੱਟ ਕਰਦੇ ਨੇ, ਔਰ ਇੱਕ ਕਨਫਰਮਡ ਹੈ, ਇਹ ਟੈਸਟਡ ਹੈ, ਇਹਦੇ ਨਾਲ ਸ਼ੂਗਰ ਲੈਵਲ ਵੀ ਘੱਟ ਹੋ ਜਾਂਦੇ ਨੇ ਔਰ ਬਲੱਡ ਪ੍ਰੈਸ਼ਰ ਵੀ ਘੱਟ ਹੋ ਜਾਂਦੇ ਨੇ। ਇਸ ਲਈ ਉਹ ਸਾਰੇ ਲੋਕ ਜੋ ਪਰੇਸ਼ਾਨ ਹੈ ਆਪਣੇ ਬਹੁਤ ਜ਼ਿਆਦਾ ਹਾਈ ਸ਼ੂਗਰ ਲੈਵਲਸ ਦੀ ਵਜ੍ਹਾ ਤੋਂ, ਹਾਈ ਬਲੱਡ ਪ੍ਰੈਸ਼ਰ ਦੀ ਵਜ੍ਹਾ ਤੋਂ, ਤੁਸੀਂ ਚੀਆ ਸੀਡਸ ਦਾ ਇਸਤੇਮਾਲ ਜ਼ਰੂਰ ਕਰੋ। ਹੁਣ ਦੇਖਦੇ ਹਾਂ ਕਿ ਚੀਆ ਸੀਡਸ ਦੇ ਨੁਕਸਾਨਾਤ ਕੀ ਹੁੰਦੇ ਨੇ। ਜੈਸੇ ਮੈਂ ਕਿਹਾ ਕਿ ਇਹਦੇ ਵਿੱਚ ਫਾਈਬਰ ਬਹੁਤ ਜ਼ਿਆਦਾ ਹੁੰਦਾ ਹੈ, ਇਸ ਲਈ ਕਿ ਕੁਛ ਲੋਕ ਜਿਹੜੇ ਹੁੰਦੇ ਨੇ ਉਹਨਾਂ ਨੂੰ ਫਾਈਬਰ ਤੋਂ ਪ੍ਰੋਬਲਮ ਵੀ ਹੋ ਸਕਦਾ ਹੈ, ਔਰ ਪ੍ਰੋਬਲਮ ਕੀ ਹੋ ਸਕਦਾ ਹੈ ਕਿ ਕੌਨਸਟੀਪੇਸ਼ਨ ਵੀ ਹੋ ਸਕਦੀ ਹੈ ਜਾਂ ਡਾਇਰੀਆ ਵੀ ਹੋ ਸਕਦਾ ਹੈ। ਇਹਦੇ ਇਲਾਵਾ ਇਹ ਕਿ ਕੁਛ ਲੋਕਾਂ ਨੂੰ ਜਿਹੜਾ ਵੀ ਬਹੁਤ ਜ਼ਿਆਦਾ ਹੈਵੀਨੈਸ ਹੋ ਜਾਂਦੀ ਹੈ, ਔਰ ਗੈਸ ਦਾ ਇਸ਼ੂ ਵੀ ਹੋ ਜਾਂਦਾ ਫਾਈਬਰ ਦੀ ਵਜ੍ਹਾ ਤੋਂ, ਔਰ ਕੁਛ ਲੋਕ ਜਿਨ੍ਹਾਂ ਨੂੰ ਇਨਫਲੇਮੇਟਰੀ ਬਾਵਲ ਸਿੰਡਰੋਮ, ਖਾਸ ਤੌਰ 'ਤੇ ਜੋ ਕ੍ਰੋਨਸ ਡਿਸੀਜ਼ ਹੁੰਦੀ ਹੈ ਉਹ ਜਿਹੜੀ ਹੈ ਉਹ ਐਕਟਿਵ ਹੋ ਸਕਦੀ, ਉਹ ਫਲੇਅਰ ਅਪ ਹੋ ਸਕਦੀ ਹੈ। ਇਸ ਲਈ ਕਿ ਅਗਰ ਤੁਹਾਨੂੰ ਕ੍ਰੋਨਸ ਡਿਸੀਜ਼ ਹੈ ਤਾਂ ਪਲੀਜ਼ ਤੁਸੀਂ ਇਹਦਾ ਇਸਤੇਮਾਲ ਨਹੀਂ ਕਰਨਾ ਚੀਆ ਸੀਡਸ ਦਾ। ਹਮੇਸ਼ਾ ਪਹਿਲੇ ਆਪਣੇ ਡਾਕਟਰ ਦੇ ਨਾਲ ਕੰਸਲਟ ਕਰੋ, ਔਰ ਉਹਦੇ ਮਸ਼ਵਰੇ ਦੇ ਨਾਲ ਤੁਸੀਂ
ਕੋਈ ਵੀ ਐਸੀ ਚੀਜ਼ ਦਾ ਇਸਤੇਮਾਲ ਕਰੋ। ਇਹਦੇ ਇਲਾਵਾ ਇੱਕ ਚੋਕਿੰਗ ਹੈਜ਼ਰਡ ਹੁੰਦਾ, ਚੋਕਿੰਗ ਹੈਜ਼ਰਡ ਇਸ ਲਈ ਹੋ ਜਾਂਦਾ ਹੈ ਕਿਉਂਕਿ ਚੀਆ ਸੀਡਸ ਜਿਹੜੇ ਨੇ ਉਹ ਬਹੁਤ ਡਰਾਈ ਹੁੰਦੇ ਨੇ ਔਰ ਜੈਸੇ ਉਹਨੂੰ ਪਾਣੀ 'ਚ ਡਾਲੋ ਅਤੇ ਉਹ ਸਵੈਲ ਕਰ ਜਾਂਦੇ ਨੇ ਔਰ ਇੱਕ ਜੈਲ ਜਿਹੀ ਬਣ ਜਾਂਦੀ। ਇਸ ਲਈ ਕਿ ਅਗਰ ਤੁਸੀਂ ਇਹਨਾਂ ਨੂੰ ਡਰਾਈ ਲੈਣ ਦੀ ਕੋਸ਼ਿਸ਼ ਕਰੋਗੇ ਤਾਂ ਗਲੇ ਦੇ ਵਿੱਚ ਜਾ ਕੇ ਇਹ ਸਟਕ ਵੀ ਹੋ ਸਕਦੇ ਨੇ, ਇੱਕ ਕਲੰਪ ਜਿਹਾ ਬਣ ਸਕਦਾ, ਜਿਹਦੀ ਵਜ੍ਹਾ ਤੋਂ ਚੋਕਿੰਗ ਹੋ ਸਕਦੀ ਹੈ। ਚੋਕਿੰਗ ਜਿਹੜੀ ਹੈ ਉਹ ਬਹੁਤ ਹੀ ਖਤਰਨਾਕ ਸਿਚੁਏਸ਼ਨ ਹੈ। ਅਗਰ ਇਹਦਾ ਬਰ ਵਕਤ ਨਾ ਇਹਨੂੰ ਠੀਕ ਕੀਤਾ ਜਾਏ ਤਾਂ ਡੈਥ ਵੀ ਹੋ ਸਕਦੀ ਹੈ ਕਿਉਂਕਿ ਸਾਂਸ ਬੰਦ ਹੋਣ ਦਾ ਖਤਰਾ ਹੁੰਦਾ ਹੈ। ਇਸ ਲਈ ਇਹ ਵੀ ਕਿ ਜਦੋਂ ਵੀ ਚੀਆ ਸੀਡਸ ਲਵੋ ਤੁਸੀਂ ਹਮੇਸ਼ਾ ਉਹਨਾਂ ਨੂੰ ਪਹਿਲੇ ਪਾਣੀ ਸੋਕ ਕਰੋ, ਜਦੋਂ ਉਹ ਪੂਰੀ ਤਰ੍ਹਾਂ ਫੁੱਲ ਜਾਣ, ਸਵੈਲ ਹੋ ਜਾਣ ਅਤੇ ਫਿਰ ਤੁਸੀਂ ਉਹਦਾ ਇਸਤੇਮਾਲ ਕਰੋ। ਇਹਦੇ ਇਲਾਵਾ ਕੁਛ ਮੈਡੀਸਨਸ ਦੇ ਨਾਲ ਇੰਟਰੈਕਸ਼ਨਸ ਵੈਸੇ ਕੋਈ ਐਸ ਸੱਚ ਤਾਂ ਨਹੀਂ ਇਹਦੇ ਅਜੇ ਤੱਕ ਪਤਾ ਚੱਲੇ, ਲੇਕਿਨ ਐਵੇਂ ਕਿ ਉਹ ਸਾਰੇ ਲੋਕ ਜੋ ਬਲੱਡ ਸ਼ੂਗਰ ਲੈਵਲਸ ਨੂੰ ਜੋ ਹੈ ਆਪਣੀ ਸ਼ੂਗਰ ਘੱਟ ਕਰਨ ਵਾਸਤੇ ਜਾਂ ਬਲੱਡ ਪ੍ਰੈਸ਼ਰ ਨੂੰ ਘੱਟ ਕਰਨ ਵਾਸਤੇ ਉਹਦੀਆਂ ਦਵਾਈਆਂ ਦਾ ਇਸਤੇਮਾਲ ਕਰ ਰਹੇ ਨੇ, ਨਾਲ ਚੀਆ ਸੀਡਸ ਵੀ ਇਸਤੇਮਾਲ ਕਰ ਰਹੇ ਨੇ। ਅਤੇ ਇਹ ਵੇ ਕਿ ਉਹਨਾਂ ਦਾ ਸ਼ੂਗਰ ਲੈਵਲ ਔਰ ਬਲੱਡ ਪ੍ਰੈਸ਼ਰ ਦੋਨੋਂ ਬਹੁਤ ਜ਼ਿਆਦਾ ਨੀਚੇ ਜਾ ਸਕਦੇ ਨੇ। ਅਤੇ ਇਸ ਲਈ ਵੇ ਕਿ ਤੁਸੀਂ ਆਪਣੇ ਡਾਕਟਰ ਦੇ ਨਾਲ ਆਪਣੀ ਜੋ ਡੋਜ਼ ਹੈ ਉਹਨੂੰ ਪ੍ਰੋਪਰਲੀ ਐਡਜਸਟ ਕਰ ਲਵੋ ਔਰ ਦੂਸਰਾ ਇਹ ਵੇ ਕਿ ਬਹੁਤ ਜ਼ਿਆਦਾ ਇਸਤੇਮਾਲ ਨਾ ਕਰੋ। ਔਰ ਇਹਦੇ ਇਲਾਵਾ ਜੋ ਇੱਕ ਚੀਜ਼ ਇਹਦੇ ਨਾਲ ਹੋ ਸਕਦੀ ਹੈ, ਹਰ ਇੱਕ ਵਿੱਚ ਨਹੀਂ ਆਉਂਦੀ, ਲੇਕਿਨ ਕੁਛ ਲੋਕ ਜਿਹੜੇ ਨੇ ਉਹ ਚੀਆ ਸੀਡਸ ਨਾਲ ਐਲਰਜਿਕ ਹੁੰਦੇ ਨੇ, ਉਹਨਾਂ ਨੂੰ ਸਵੈਲਿੰਗ ਹੋ ਸਕਦੀ। ਖਾਸ ਤੌਰ 'ਤੇ ਅਗਰ ਤੁਸੀਂ ਦੇਖੋ ਤੁਹਾਡੇ ਹੋਂਠਾਂ 'ਤੇ ਸਵੈਲਿੰਗ ਹੋ ਗਈ ਹੈ ਜਾਂ ਫਿਰ ਤੁਹਾਨੂੰ ਕੋਈ ਨੋਜ਼ੀਆ ਵੋਮਿਟਿੰਗ ਸ਼ੁਰੂ ਹੋ ਗਈ ਹੈ, ਡਾਇਰੀਆ ਵਗੈਰਾ ਹੋ ਰਿਹਾ, ਦੈਟ ਮੀਨਸ ਕਿ ਤੁਸੀਂ ਐਲਰਜਿਕ ਹੋ ਸਕਦੇ ਹੋ। ਇਸ ਲਈ ਤੁਸੀਂ ਪਲੀਜ਼ ਡਾਕਟਰ ਦੇ ਨਾਲ ਕੰਸਲਟ ਕਰਕੇ ਅਤੇ ਫਿਰ ਤੁਸੀਂ ਚੀਆ ਸੀਡਸ ਦਾ ਇਸਤੇਮਾਲ ਕਰੋ। ਔਰ ਕਿਸੇ ਵੀ ਚੀਜ਼ ਤੋਂ ਕਿਸੇ ਨੂੰ ਵੀ ਐਲਰਜੀ ਹੋ ਸਕਦੀ, ਇਸ ਲਈ ਕੇਅਰਫੁਲ ਰਹਿਣਾ ਬਹੁਤ ਜ਼ਰੂਰੀ ਹੈ। ਔਰ ਕੋਈ ਵੀ ਸਿਚੁਏਸ਼ਨ ਹੋਏ, ਤੁਸੀਂ ਨੋਰਮਲ ਹੋ, ਤੁਹਾਨੂੰ ਐਲਰਜੀਜ਼ ਨਹੀਂ ਨੇ ਜਾਂ ਕੋਈ ਹੋਰ ਇਸ਼ੂ ਨਹੀਂ ਹੈ, ਅਤੇ ਹਰ ਸਿਚੁਏਸ਼ਨ ਹੈ ਜੋ ਮੈਕਸੀਮਮ ਤੁਸੀਂ ਚੀਆ ਸੀਡਸ ਦਾ ਇਸਤੇਮਾਲ ਕਰ ਸਕਦੇ ਹੋ 1 ਤੋਂ 2 ਚਮਚ ਹੈ। ਇਸ ਤੋਂ ਜ਼ਿਆਦਾ ਤੁਸੀਂ ਚੀਆ ਸੀਡਸ ਇੱਕ ਦਿਨ ਦੇ ਅੰਦਰ ਕੋਸ਼ਿਸ਼ ਕਰੋ ਕਿ ਨਾ ਇਸਤੇਮਾਲ ਕਰੋ। ਚੀਆ ਸੀਡਸ ਨੂੰ ਇਸਤੇਮਾਲ ਕਰਨ ਦੇ ਬਹੁਤ ਸਾਰੇ ਤਰੀਕੇ ਨੇ, ਜੈਸੇ ਤਾਂ ਤੁਸੀਂ ਦੇਖ ਰਹੇ ਹੋ ਕਿ ਤੁਸੀਂ ਆਪਣੇ ਟੋਸਟ 'ਤੇ ਵੀ ਇਹਨੂੰ ਲਗਾ ਸਕਦੇ ਹੋ। ਇਹਦੇ ਇਲਾਵਾ ਇਹ ਕਿ ਤੁਸੀਂ ਇਹਨੂੰ ਰਾਤ ਨੂੰ ਆਪਣੇ ਯੋਗਰਟ ਜਾਂ ਜੋ ਦੁੱਧ ਵਗੈਰਾ ਹੈ ਉਹਦੇ ਵਿੱਚ ਦੂਸਰੇ ਫਰੂਟਸ ਜਾਂ ਕੋਈ ਹੋਰ ਚੀਜ਼ ਜੋ ਨਟਸ ਵਗੈਰਾ ਤੁਹਾਨੂੰ ਪਸੰਦ ਨੇ ਉਹ ਤੁਸੀਂ ਉਹਦੇ 'ਚ ਮਿਕਸ ਕਰਕੇ, ਜੈਸੇ ਬਲੂਬੈਰੀਜ਼ ਵੀ ਨੇ ਉਹ ਤੁਸੀਂ ਐਡ ਕਰਕੇ ਡਾਲ ਸਕਦੇ ਹੋ। ਇਹਦੇ ਇਲਾਵਾ ਤੁਸੀਂ ਜੈਸੇ ਇੱਧਰ ਦੇਖ ਰਹੇ ਹੋ ਖਾਲੀ ਦੁੱਧ ਵਿੱਚ ਤੁਸੀਂ ਡਾਲਦੇ ਹੋ ਔਰ ਇਹਦੇ ਉੱਪਰ ਤੁਸੀਂ ਕਰੀਮ ਦੀ ਜਾਂ ਹੋਰ ਜੋ ਦੂਸਰੇ ਨਟਸ ਨੇ ਉਹਨਾਂ ਦੀ ਟੋਪਿੰਗ ਕਰ ਸਕਦੇ ਹੋ। ਇਹਦੇ ਇਲਾਵਾ ਤੁਸੀਂ ਇਹਨੂੰ ਜੋ ਤੁਸੀਂ ਸਮੂਦੀਜ਼ ਵਗੈਰਾ ਜਾਂ ਜੋ ਆਪਣੇ ਸ਼ੇਕਸ ਬਣਾਉਂਦੇ ਹੋ ਉਹਦੇ 'ਚ ਇਸਤੇਮਾਲ ਕਰ ਸਕਦੇ ਹੋ, ਲੇਕਿਨ ਕੋਸ਼ਿਸ਼ ਇਹ ਕਰੋ ਕਿ ਅਗਰ ਤੁਸੀਂ ਇੱਕ ਸਮੂਦੀ ਜਾਂ ਸ਼ੇਕ ਬਣਾਇਆ ਔਰ ਉਹਦੇ ਵਿੱਚ ਤੁਸੀਂ ਚੀਆ ਸੀਡਸ ਡਾਲ ਰਹੇ ਹੋ ਤਾਂ ਕੋਸ਼ਿਸ਼ ਕਰੋ ਕਿ ਤੁਸੀਂ ਉਹਨੂੰ 1-2 ਮਿੰਟ ਵਾਸਤੇ ਛੋੜ ਦਿਓ। ਔਰ ਜਦੋਂ 1-2 ਮਿੰਟ ਵਾਸਤੇ ਨਹੀਂ, ਕਮ ਅਜ਼ ਕਮ 5 ਤੋਂ 10 ਮਿੰਟ ਵਾਸਤੇ, ਤਾਂ ਕਿ ਉਹ ਅੱਛੀ ਤਰ੍ਹਾਂ ਸੋਕ ਹੋ ਜਾਣ ਉਹਦੇ 'ਚ ਔਰ ਉਹ ਪਾਣੀ ਅਬਜ਼ੋਰਬ ਕਰ ਲੈਣ ਔਰ ਫਿਰ ਤੁਸੀਂ ਉਹਦਾ ਇਸਤੇਮਾਲ ਕਰੋ। ਔਰ ਫਰੂਟਸ ਵਗੈਰਾ, ਸ਼ਹਿਦ, ਨਟਸ ਵਗੈਰਾ ਇਹ ਸਭ ਆਪਸ਼ਨਲ ਨੇ, ਤੁਸੀਂ ਇਹਨੂੰ ਦਹੀਂ 'ਚ ਵੀ ਇਸਤੇਮਾਲ ਕਰ ਸਕਦੇ ਹੋ। ਔਰ ਮੈਂ ਇਹਨੂੰ ਕਿਸ ਤਰ੍ਹਾਂ ਇਸਤੇਮਾਲ ਕਰਨੀ ਹੈ ਕਿ ਮੈਂ ਨੋਰਮਲੀ ਜੋ ਸੁਬਾਹ ਆਪਣੀ ਚਾਏ ਜੋ ਬ੍ਰੇਕਫਾਸਟ ਵਿੱਚ ਮਤਲਬ ਨਾਸ਼ਤੇ ਦੀ ਚਾਏ ਹੈ ਉਹਦੇ ਵਿੱਚ ਮੈਂ ਇੱਕ ਤਕਰੀਬਨ ਜਿਹੜਾ ਵੇ ਪੂਰਾ ਟੇਬਲ ਸਪੂਨ ਨਹੀਂ, ਟੇਬਲ ਸਪੂਨ ਤੋਂ ਥੋੜ੍ਹਾ ਘੱਟ ਜਿਹੜਾ ਵੇ ਉਹ ਡਾਲ ਕੇ ਅਤੇ ਬਸ ਉਹਨੂੰ ਐਵੇਂ ਕਿ ਬਸ ਉਹਨੂੰ ਕਵਰ ਕਰ ਦਿਓ। ਮੈਂ ਉਹਨੂੰ ਮੇਕ ਸ਼ੋਰ ਕਰਨੀ ਹੈ ਕਿ ਅੱਛੀ ਤਰ੍ਹਾਂ ਜਿਹੜਾ ਵੇ ਉਹ ਉਹਦਾ ਲਿਕੁਇਡ ਐਬਜ਼ੋਰਬ ਕਰ ਲਵੇ, ਅਤੇ ਇਸ ਤਰ੍ਹਾਂ ਜਿਹੜਾ ਵੇ ਉਹਨੂੰ ਬਣਾ ਕੇ ਅਤੇ ਇਸਤੇਮਾਲ ਕਰੋ। ਔਰ ਅਗਰ ਕੋਈ ਸਵਾਲ ਹੈ ਤੁਸੀਂ ਨੀਚੇ ਕਮੈਂਟਸ ਬਾਕਸ ਵਿੱਚ ਪੁੱਛ ਸਕਦੇ ਹੋ। ਮੇਰਾ ਈਮੇਲ ID ਮੇਰੇ ਡਿਸਕ੍ਰਿਪਸ਼ਨ ਬਾਕਸ ਵਿੱਚ ਹੈ, ਤੁਸੀਂ ਈਮੇਲ ਵੀ ਕਰ ਸਕਦੇ ਹੋ। ਔਰ ਬਸ ਮਿਲਦੇ ਆਪਣੀ ਅਗਲੀ ਵੀਡੀਓ 'ਚ ਇਨਸ਼ਾ ਅੱਲਾਹ ਤਾਲਾ। ਔਰ ਇਹ ਵੇ ਕਿ ਤੁਸੀਂ ਇਹਦਾ ਇਸਤੇਮਾਲ ਜ਼ਰੂਰ ਕਰੋ ਚੀਆ ਸੀਡਸ ਦਾ, ਲੇਕਿਨ ਇਹ ਕਿ ਪਲੀਜ਼ ਬਹੁਤ ਕੇਅਰਫੁਲ ਹੋ ਕੇ ਆਪਣੀ ਹਰ ਡਿਜ਼ੀਜ਼ ਸਿਚੁਏਸ਼ਨ ਨੂੰ ਜ਼ਿਹਨ ਵਿੱਚ ਰੱਖ ਕੇ ਔਰ ਆਪਣੇ ਡਾਕਟਰ ਦੇ ਨਾਲ ਜ਼ਰੂਰ ਮਸ਼ਵਰਾ ਕਰਕੇ। ਅਤੇ ਕੋਈ ਵੀ ਕੁਐਸਚਨ ਹੋਏ ਤੁਸੀਂ ਪੁੱਛ ਸਕਦੇ ਹੋ, ਕੋਈ ਕੰਸਰਨ ਹੈ ਤੁਸੀਂ ਪੁੱਛ ਸਕਦੇ ਹੋ। ਅਤੇ ਬਸ ਮਿਲਦੇ ਹਾਂ ਅਗਲੀ ਵੀਡੀਓ 'ਚ ਇਨਸ਼ਾ ਅੱਲਾਹ ਤਾਲਾ।